लो जी, कल एक होर पंजाबी फिल्म बाय लारस रिलीज़ होने वाली है, तो उहदे डायरैक्टर ते एक्टर साढ़े नाल ने। इहने क्षितिज चौधरी जिन्होंने फिल्म नूं डायरैक्ट किया है, तो देव खरौज जी जिन्होंने उहदे च काम किया है। आओ इन्हां तों पुछदे इन्हां दी फिल्म दे बारे। हैलो क्षितिज जी। हाँ जी, सत श्री अकाल जी। तुसीं अपनी जिहड़ी कल फिल्म रिलीज़ हो रही है उहदे बारे थोड़ा दस्सोगे? जिस तरह मेरी पिछली फिल्म हुणे रिलीज़ होई सी 2 महीने पहले, वेख बरातां चलियां, बिनू भाजी नाल मेरी चौथी फिल्म है। इस तों पहले जट सिंह गोलमाल, मिस्टर मिसिज 422, वेख बरातां चलियां, जिहड़ी कि रीसेंटली रिलीज़ होई सी। चौथी फिल्म है साड़ी जिहड़ी कि कल नूं रिलीज़ होने जा रही है। एक बहुत ही वक्रे कंसैप्ट दे उत्ते, क्योंकि हुण तक जिन्नियां भी असीं दोनों ने फिल्मां कीतियां, एक तों दूसरी बिल्कुल उहदे नाल मिलदी नहीं सीगी। और यह कंसैप्ट ईवन मेरियां अपनियां फिल्मां की किसी भी पंजाबी फिल्म तों हट के फिल्म है। और बिनू जी दा होम प्रोडक्शन की पहली फिल्म है, नॉटी मैन प्रोडक्शन के बैनर हेठ बनने वाली पहली फिल्म है। एक बड़ा वधिया एक्सपैरीमेंट किया उन्होंने, जिवें तुसीं हुण वी नीचे प्रेस दे विच पुछ रहे सीगे कि एक ट्राइड एंड टेस्टड उन्हां दा है जॉनर हैगा, जिहड़े कि हुण तक वो सक्सैसफुल होंदे आए ने, पर एक हट के फिल्म उन्होंने अटैम्प्ट की है। और मैं बहुत ज़्यादा एक्साइटेड हाँ कि फिल्म डायरैक्ट करन दा मौका मैनू मिलिया, जिहदे च जिहड़ी स्टोरी जस गरेवाल ने लिखी है, बिनू भाजी तो सवाए देव जी ने बहुत वधिया रोल उहदे च कीता। रीसेंटली इन्हां दी रुपिंदर गांधी 2 बहुत वड्डी हिट हुई है, और बहुत ही वधिया एक्टर ने, मैनू अच्छा लग्गिया इन्हां नाल काम करके। असीं पहली वारी काम इकट्ठे कीता। बीनू जी, 4 फिल्मां तुसीं कहा सी बीनू जी नाल तुसीं कीतियां, एक की रीज़न है कि वाई बीनू जी, वाई नॉट एनी अदर एक्टर? मेरे ख्याल बीनू भाजी बेस्ट एक्टर ने पंजाबी इंडस्ट्री दे। बीनू जी तां नो डाउट बहुत वधिया एक्टर है, बट फिर भी 4 फिल्मां। मैं हुण तुहानूं दसदा, जिस तरह तुहानूं एग्जाम्पल देना, मिस्टर मिसिज 420, वह जो कुड़ी का रोल सीगा, एक मुंडे ने कुड़ी बनना, और भला साहब कमिस्ट्री, वो मैंने लगता बीनू भाई तो सवाई कोई कर नहीं सकता। फिर वेख बरातां चलियां च कुत्ते दे नाल व्याह, वो शायद वो करैक्टर ही बीनू भाजी नाल सूट करता सीगा, और मैनू नहीं लगता किसी नाल करता सीगा, हालांकि वो प्रोड्यूसर अमरिंदर गिल जी सीगे उस फिल्म दे। बट सानू सारे नूं लग्गिया कि ये जिहड़ा रोल है इहनू जस्टिफाई सिर्फ बीनू ढिल्लों कर सकदे ने। ते जिहड़ी फिल्म हैगी है इहदे विच कॉमेडी दा तड़का होणा? हाँ जी हाँ जी, कंप्लीट फिल्म है जी, ये कॉमेडी भी है, इमोशनस भी है, जिहड़े कि बीनू भाजी दा एक ही इज़ अ वर्सटाइल एक्टर, बेसिकली लोगों ने उन्होंने कॉमेडी करते ही ज़्यादा देखा। ਪਰ ਤੁਸੀਂ ਆਹ ਫਿਲਮ 'ਚ ਦੇਖਣਾ, ਹੀ ਵਿਲ ਪ੍ਰੂਵ ਕਿ ਹੀ ਇਜ਼ ਵਨ ਆਫ ਦਾ ਬੈਸਟ ਫਾਈਨੈਸਟ ਐਕਟਰ ਆਫ ਆਵਰ ਪੰਜਾਬੀ ਫਿਲਮ ਇੰਡਸਟਰੀ। ਮਤਲਬ ਇਸ ਫਿਲਮ 'ਚ ਵੀ ਬੀਨੂ ਜੀ ਸਾਨੂੰ ਕਮੇਡੀ ਕਰਦੇ ਨਜ਼ਰ ਆਉਣਗੇ? ਦੇਖੋ ਉਹ ਤਾਂ ਹਲਕਾ ਫੁਲਕਾ ਚੱਲਦਾ ਹੀ ਰਹੇਗਾ, ਬਟ ਇੱਕ ਡਿਫਰੈਂਟ ਰੋਲ ਦੇ ਵਿੱਚ ਵੀ ਤੁਹਾਨੂੰ ਦੇਖਣ ਨੂੰ ਮਿਲਣਗੇ, ਜਿਹੜਾ ਕਿ ਉਹ ਰੂਪ ਬੀਨੂ ਭਾਅ ਜੀ ਦਾ ਕਦੇ ਕਿਸੇ ਨੇ ਨਹੀਂ ਦੇਖਿਆ ਅਜੇ ਤੱਕ। ਤੁਸੀਂ ਦੱਸਿਆ ਕਿ ਇਹ ਫਿਲਮ ਟੋਟਲੀ ਪਹਿਲੀ ਜਿਹੜੀ ਵੀ ਫਿਲਮਾਂ ਆਈਆਂ ਉਹਨਾਂ ਤੋਂ ਹਟ ਕੇ ਹੈ, ਇਹਦੇ 'ਚ ਇਹਦੀ TRP ਕੀ ਹੋਏਗੀ, ਕੀ ਹਟ ਕੇ ਆਏਗਾ? ਦੇਖੋ ਜਦੋਂ TRP ਹੁੰਦੀ ਹੈ ਸਭ ਤੋਂ ਮੇਨ ਚੀਜ਼ ਹੈ ਸਟੋਰੀ ਉਹਦੀ, ਮੈਂ ਸਟੋਰੀ ਨੂੰ ਸਭ ਤੋਂ ਉੱਤੇ ਮੰਨਦਾ। ਜਸ ਗਰੇਵਾਲ ਜਿਨ੍ਹਾਂ ਨੇ ਇਸ ਤੋਂ ਪਹਿਲੇ ਰੱਬ ਦਾ ਰੇਡੀਓ, ਜੱਟ ਜੇਮਸ ਬੌਂਡ ਔਰ ਬੰਬੂ ਕਾਟ, ਬਹੁਤ ਸੋਹਣੀ ਫਿਲਮ ਸੀਗੀ, ਹਰ ਕੰਸੈਪਟ ਉਹਨਾਂ ਦਾ ਹਟ ਕੇ ਆਉਂਦਾ, ਉਹਨਾਂ ਦਾ ਵੀ ਕਹਿਣਾ ਕਿ ਮੇਰੀ ਹੁਣ ਤੱਕ ਦੀ ਸਭ ਤੋਂ ਬੈਸਟ ਸਟੋਰੀ ਸੀਗੀ। ਔਰ ਫਿਲਮ ਦੇਖਣ ਤੋਂ ਬਾਅਦ ਹੀ ਵਾਜ਼ ਵੈਰੀ ਹੈਪੀ ਕਿ ਜੋ ਮੈਂ ਸੋਚਿਆ ਸੀਗਾ ਉਸ ਤੋਂ ਉੱਤੇ ਬਣੀ ਹੈ ਫਿਲਮ। ਇੱਕ TRP ਹੁੰਦੀ ਸਾਰਿਆਂ ਨੂੰ, ਇਹਨਾਂ ਨੇ ਵੀ ਦੇਖਿਆ, ਫਸਟ ਕੱਟ ਉਹਦਾ ਦੇਖਿਆ ਸੀਗਾ, ਬੀਨੂ ਭਾਈ ਨੇ ਜਦੋਂ ਸਾਡੀ ਸਾਰੀ ਟੀਮ ਨੇ ਫਸਟ ਕੱਟ ਦੇਖਿਆ, ਵੀ ਵਾਰ ਵੈਰੀ ਹੈਪੀ ਕਿ ਅਸੀਂ ਇੱਕ ਵਧੀਆ ਫਿਲਮ ਬਣਾਈ। ਬਾਕੀ ਚੱਲਣਾ ਨਾ ਚੱਲਣਾ ਤਾਂ ਦੇਖੋ ਸਾਡੇ ਹੱਥ ਨਹੀਂ ਹੈ, ਕਿਉਂਕਿ ਸਾਡੇ ਵੱਲੋਂ ਜਿਹੜਾ ਇੱਕ ਓਨੈਸਟ ਅਟੈਂਪਟ ਸੀਗਾ, ਸਿਰਫ ਬੀਨੂ ਭਾਈ ਦੇ ਹੋਮ ਪ੍ਰੋਡਕਸ਼ਨ ਦੇ ਲਈ ਨਹੀਂ, ਬਲਕਿ ਇੱਕ ਪੰਜਾਬੀ ਸਿਨੇਮਾ ਦੇ ਲਈ ਵੀ ਇੱਕ ਵਧੀਆ ਕੰਸੈਪਟ ਬੇਸ ਫਿਲਮਾਂ ਵੀ ਹੁਣ ਬਣ ਰਹੀਆਂ ਨੇ ਪੰਜਾਬੀ ਦੇ ਵਿੱਚ, ਕਿਉਂਕਿ ਹਮੇਸ਼ਾ ਹੀ ਪੁੱਛਦੇ ਹੁੰਦੇ ਸੀਗੇ, ਕਈ ਵਾਰੀ 3-4 ਸਾਲ ਪੁਰਾਣੀ ਗੱਲ ਹੈ, ਜਦੋਂ ਪ੍ਰੈਸ ਵਾਲੇ ਹੀ ਪੁੱਛਦੇ ਸੀਗੇ ਕਿ ਤੁਹਾਡੇ ਕੋਲ ਕੋਈ ਚੱਜ ਦੀ ਫਿਲਮ ਨਹੀਂ ਬਣਦੀ, ਜਿੰਨੇ ਤੁਸੀਂ 4-5 ਡਾਇਰੈਕਟਰ ਔਰ ਰਾਈਟਰ ਸਾਰੇ ਇਕੱਠੇ ਹੋ ਗਏ, ਇੱਕ ਫਿਲਮ ਹੀ ਚੱਜ ਦੀ ਬਣਾ ਲਓ। ਬਟ ਆਹ ਫਿਲਮ ਤੁਸੀਂ ਦੇਖਣ ਤੋਂ ਬਾਅਦ ਕਹੋਗੇ ਕਿ ਬਾਕੀ ਕੰਸੈਪਟ ਦੇ ਉੱਤੇ ਫਿਲਮਾਂ ਹੁਣ ਬਣਨੀਆਂ ਸ਼ੁਰੂ ਹੋ ਗਈਆਂ ਨੇ ਪੰਜਾਬੀ 'ਚ, ਆਲਰੇਡੀ ਹੋ ਵੀ ਚੁੱਕੀਆਂ ਨੇ। ਅਤੇ ਤੁਸੀਂ ਹੁਣ ਆਪ ਕੋਈ ਸਕ੍ਰਿਪਟ ਲਿਖਣ ਜਾ ਰਹੇ ਹੋ? ਨਹੀਂ ਜੀ, ਮੈਂ ਡਾਇਰੈਕਟਰ ਹੀ ਹਾਂ, ਬਟ ਹਾਂ ਰਾਈਟਰ ਦੇ ਨਾਲ ਮੈਨੂੰ ਬਹਿਣਾ ਚੰਗਾ ਲੱਗਦਾ, ਤਾਂ ਕਿ ਸ਼ੁਰੂ ਤੋਂ ਮੈਂ ਇਨਵੋਲਵ ਹੋ ਜਾਵਾਂ, ਸ਼ੁਰੂ ਤੋਂ ਮੈਂ ਬੈਠਦਾ ਜ਼ਰੂਰ ਹਾਂ ਰਾਈਟਰ ਦੇ ਨਾਲ, ਬਟ ਮੈਂ ਸਿਰਫ ਡਾਇਰੈਕਸ਼ਨ। ਮਤਲਬ ਜਦ ਰਾਈਟਰ ਲਿਖਦੇ ਨੇ ਤੁਸੀਂ ਆਪਣੀ ਵਿੱਚ ਕਹਿ ਦਿੰਦੇ ਹੋ ਕਿ ਇਹ ਨਾ ਲਿਖ, ਇਹ ਜਾਂ ਲਿਖ, ਇਹ ਚੀਜ਼ ਵਿੱਚ ਦੇਖੋ ਆਈਡੀਆ ਹੁੰਦਾ ਤਾਂ ਆਪਾਂ ਜਦੋਂ ਕਿਸੇ ਹੀਰੋ ਦੇ ਨਾਲ ਵੀ ਕਿਸੇ ਐਕਟਰ ਦੇ ਨਾਲ ਵੀ ਬੈਠਦੇ ਹਾਂ, ਆਈਡੀਆਜ਼ ਦੇਣ ਦਾ ਸਾਰਿਆਂ ਨੂੰ ਹੱਕ ਹੈ। ਅਤੇ ਚਲੋ ਫਿਲਮ ਦੀ ਸਕ੍ਰਿਪਟ ਤਿਆਰ ਹੋ ਗਈ, ਹੁਣ ਜਿਹੜੇ ਐਕਟਰਸ ਤੁਸੀਂ ਇਕੱਠੇ ਕੀਤੇ ਉਹਨਾਂ ਨੂੰ ਤਿਆਰ ਕਰਨ 'ਚ ਤੁਹਾਨੂੰ ਕਿੰਨਾ ਟਾਈਮ ਲੱਗਿਆ? ਇਹ ਸਾਰੇ ਵਰਸੇਟਾਈਲ ਐਕਟਰ ਸੀਗੇ, ਕੋਈ ਬਿਲਕੁਲ ਵੀ ਮੈਨੂੰ ਕੋਈ ਜ਼ਿਆਦਾ ਦੱਸਣਾ ਹੀ ਨਹੀਂ ਪਿਆ, ਸਕ੍ਰਿਪਟ ਪੜ੍ਹ ਕੇ ਉਹ ਆਪ ਹੀ ਸਮਝ ਜਾਂਦੇ ਸੀਗੇ। ਕਈ ਵਾਰੀ ਹੁੰਦਾ ਕਿ ਬਹੁਤ ਸਮਝਾਉਣਾ ਪੈਂਦਾ ਕਿਸੇ ਨੂੰ, ਕਰੈਕਟਰ ਦੇ ਵਿੱਚ ਪਾਉਣਾ ਪੈਂਦਾ, ਡਾਇਰੈਕਟਰ ਦੀ ਮਿਹਨਤ ਲੱਗਦੀ ਹੈ ਨੋ ਡਾਊਟ, ਬਟ ਆਹ ਫਿਲਮ ਦੇ ਵਿੱਚ ਮੈਨੂੰ ਬਿਲਕੁਲ ਵੀ ਮਿਹਨਤ ਨਹੀਂ ਕਰਨੀ ਪਈ। ਮਤਲਬ ਕਿ ਤੁਸੀਂ ਉਹਨਾਂ ਨੂੰ ਖੁੱਲ੍ਹੀ ਛੂਟ? ਮਜ਼ੇ ਹੋਏ ਐਕਟਰ ਸੀਗੇ, ਨਿਰਮਲ ਰਿਸ਼ੀ ਜੀ, ਦੇਵ ਕਰੌੜ ਜੀ, ਬੀਨੂ ਢਿੱਲੋਂ ਜੀ, ਅਤੇ ਹੌਬੀ ਭਾਅ ਜੀ, ਹੌਬੀ ਰੰਧਾਵਾ ਜੀ, ਸਾਰੇ ਹੀ
ਮੰਜੇ ਹੋਏ ਐਕਟਰ ਸੀਗੇ ਜੀ, ਕੋਈ ਮੈਨੂੰ ਇੱਦਾਂ ਦੀ ਕਰਮਜੀਤ ਅਨਮੋਲ ਜੀ, ਉਹਨਾਂ ਨਾਲ ਮੈਂ ਪਹਿਲੇ ਵੀ ਕੰਮ ਕੀਤਾ ਹੋਇਆ, ਸਾਰਿਆਂ ਨੇ ਇੰਨਾ ਵਧੀਆ ਕਰੈਕਟਰ ਫੜ ਲਏ ਆਪਣੇ, ਮੈਨੂੰ ਜ਼ਿਆਦਾ ਮਿਹਨਤ ਕਰਨੀ ਨਹੀਂ ਪਈ। ਮਤਲਬ ਤੁਸੀਂ ਸਾਰਿਆਂ ਨੂੰ ਖੁੱਲ੍ਹੀ ਛੂਟ ਦਿੱਤੀ ਸੀ ਕਿ ਤੁਸੀਂ ਆਪਣੇ ਵੱਲੋਂ ਕਰੈਕਟਰ 'ਚ ਕੀ ਪਾ ਸਕਦੇ ਹੋ ਪਾ ਦਿਓ। ਯਾ, ਕਿਉਂਕਿ ਦੇਣੀ ਵੀ ਚਾਹੀਦੀ ਇੱਕ ਡਾਇਰੈਕਟਰ ਨੂੰ, ਕਿਉਂਕਿ ਨਹੀਂ ਤਾਂ ਫਿਰ ਸਾਰਿਆਂ 'ਚ ਇੱਕੋ ਹੀ ਤਰ੍ਹਾਂ ਦੀ ਐਕਟਿੰਗ ਨਜ਼ਰ ਆਉਣ ਲੱਗ ਪੈਂਦੀ ਹੈ। ਉਹ ਛੂਟ ਜ਼ਰੂਰ ਦੇਣੀ ਚਾਹੀਦੀ ਕਿਉਂਕਿ ਉਹ ਵੀ ਐਕਟਰ ਨੇ, ਹੈ ਨਾ। ਅਤੇ ਗੱਲ ਕਰੀਏ ਦੇਵ ਜੀ, ਤੁਹਾਡਾ ਕੀ ਕਰੈਕਟਰ ਹੈ ਇਸ ਫਿਲਮ 'ਚ? ਮੇਰਾ ਕਰੈਕਟਰ ਹੈ ਜੀ, ਇਹਦੇ ਵਿੱਚ ਕਰਮੇ ਦਾ ਕਰੈਕਟਰ ਹੈ, ਗ੍ਰੇ ਸ਼ੇਡਡ ਇਹ ਜਿਹੜਾ ਕਰੈਕਟਰ ਹੈਗਾ, ਔਰ ਬਹੁਤ ਇੰਜੋਏ ਕੀਤਾ ਮੈਂ ਇਸ ਕਰੈਕਟਰ ਨੂੰ। ਇਹ ਪੈਸ਼ੋਨੇਟ ਆ ਬੰਦਾ, ਜਿੱਤਣਾ ਚਾਹੁੰਦਾ ਵੀ ਬਸ ਮੇਰੇ, ਚਾਹੇ ਮੈਂ ਯੁੱਧ ਦੇ, ਮੇਰੀ ਸੋਚ ਆ ਬੰਦੇ ਕਿ ਯੁੱਧ ਦੇ ਮੈਦਾਨ ਦੇ ਵਿੱਚ ਹਰ ਇੱਕ ਚੀਜ਼ ਜਾਇਜ਼ ਹੈ, ਚਾਹੇ ਉਂਗਲੀ ਸਿੱਧੀ ਕਰੋ ਜਾਂ ਟੇਢੀ ਕਰੋ, ਜਿੱਤਣਾ ਬਸ ਇਹੀ ਮਕਸਦ ਹੈ ਇਸ ਬੰਦੇ ਦਾ। ਇਸੇ ਕਰਕੇ ਬੰਦਾ ਕਿਤੇ ਨਾ ਕਿਤੇ ਜਿਹੜੀ ਹੀਰੋ ਦੀ ਲਾਈਫ ਆ ਉਹਦੇ ਨਾਲ ਖੇਡ ਜਾਂਦਾ, ਹੈ ਨਾ। ਉਹਦੀ ਲਾਈਫ ਥੋੜ੍ਹੀ ਜਿਹੀ ਥੋੜ੍ਹੀ ਨਹੀਂ, ਕਾਫੀ, ਜਦੋਂ ਫਿਲਮ ਦੇਖੋਗੇ ਉਦੋਂ ਪਤਾ ਲੱਗੇਗਾ। ਔਰ ਜਿਵੇਂ ਪਿਛਲੀ ਫਿਲਮ ਆਈ ਸੀ ਰੁਪਿੰਦਰ ਗਾਂਧੀ ਦਾ ਰੋਬਿਨ ਹੁੱਡ, ਉਹ 'ਚ ਲੋਕਾਂ ਨੇ ਮੈਨੂੰ ਥੋੜ੍ਹਾ ਜਿਹਾ ਐਗਰੈਸਿਵ ਰੋਲ ਦੇ ਵਿੱਚ ਦੇਖਿਆ, ਹੈ ਨਾ ਜੀ। ਉਹ 'ਚ ਵੀ ਕਾਫੀ ਰੰਗ ਸੀਗੇ, ਇਹ ਵੀ ਐਗਰੈਸਿਵ ਆ, ਪਰ ਇਹਦਾ ਜਿਹੜਾ ਗੁੱਸਾ ਕੱਢਣ ਦਾ ਤਰੀਕਾ ਉਹ ਬਹੁਤ ਅਲੱਗ ਆ, ਬਹੁਤ ਡਿਫਰੈਂਟ ਆ। ਔਰ ਕਿਤੇ ਨਾ ਕਿਤੇ ਮੇਰੇ ਦਿਮਾਗ 'ਚ ਇਹ ਚੀਜ਼ ਸੀ ਯਾਰ ਵੀ ਮੇਰੀ ਰੁਪਿੰਦਰ ਗਾਂਧੀ ਵਾਲੀ ਛਾਪ ਇਸ ਕਰੈਕਟਰ 'ਚ ਨਾ ਜਾਵੇ। ਅਸਲ 'ਚ ਐਕਟਰ ਉਹੀ ਆ ਜਿਹੜਾ ਪਿਛਲੀ ਫਿਲਮ ਦੇ ਕਰੈਕਟਰ ਨੂੰ ਛੱਡ ਕੇ ਨਵੀਂ ਫਿਲਮ ਦੇ ਕਰੈਕਟਰ 'ਚ ਖੁੱਭਜੇ। ਸੋ ਉਸ ਤਰੀਕੇ ਨਾਲ ਮੈਂ ਭਾਅ ਜੀ ਨੇ ਵੀ ਹੈਲਪ ਕੀਤੀ, ਸ਼ਿਤਿਜ ਭਾਅ ਜੀ ਨੇ, ਔਰ ਜਸ ਗਰਿਆਲ ਨੇ ਵੀ ਹੈਲਪ ਕੀਤੀ। ਜਦੋਂ ਡਾਇਰੈਕਟਰ ਫਿਰ ਵੀ ਕਿਤੇ ਨਾ ਕਿਤੇ ਜਿਹੜਾ ਐਕਟਰ ਹੈ ਉਹ ਡਾਇਰੈਕਟਰ ਦੇ ਹੱਥਾਂ ਦੀ ਕਠਪੁਤਲੀ ਹੈ, ਕਿਤੇ ਨਾ ਕਿਤੇ ਉਹ ਚੱਲਦਾ ਡਾਇਰੈਕਟਰ ਦੇ ਇਸ਼ਾਰਿਆਂ 'ਤੇ ਹੀ ਆ। ਸੋ ਇਹਨਾਂ ਨੇ ਵੀ ਦੱਸਿਆ ਕਿ ਇਹਨੂੰ ਇਸ ਤਰੀਕੇ ਨਾਲ ਕਰਦੇ ਹਾਂ, ਜਿੱਥੇ ਮੈਨੂੰ ਲੱਗਦਾ ਸੀਗਾ ਮੇਰੇ ਨਾਲ ਸਲਾਹ ਕਰ ਲੈਂਦਾ ਸੀ ਜਾਂ ਜਸ ਦੱਸ ਦਿੰਦਾ ਸੀ ਬਾਈ। ਸੋ ਉਸ ਤਰੀਕੇ ਨਾਲ ਸਾਰਿਆਂ ਦੇ ਉਹਦੇ ਨਾਲ ਇੱਕ ਚੰਗਾ ਕਰੈਕਟਰ ਪਲੇ ਹੋ ਗਿਆ। ਬਾਕੀ ਸਾਡੇ ਮੇਰੇ ਡਾਇਰੈਕਟਰ ਸਾਹਿਬ ਸੈਟੀਸਫਾਈਡ ਨੇ, ਕਿਉਂਕਿ ਬਹੁਤ ਸੁਲਝੇ ਹੋਏ ਡਾਇਰੈਕਟਰ ਨੇ ਹੁਣ ਤੱਕ, ਕਿੰਨੀਆਂ ਫਿਲਮਾਂ ਇਹਨਾਂ ਦੀਆਂ ਲਗਾਤਾਰ ਹਿੱਟ ਆਈਆਂ ਨੇ। ਔਰ ਮੈਂ ਲੱਕੀ ਹਾਂ ਕਿ ਹਰ ਬੰਦਾ ਚਾਹੁੰਦਾ ਵੀ ਯਾਰ ਚੰਗੇ ਡਾਇਰੈਕਟਰਾਂ ਦੇ ਨਾਲ ਕੰਮ ਕਰੀਏ, ਜਿਹੜੇ ਇੰਡਸਟਰੀ ਦੇ ਪਹਿਲੇ 3-4-5 ਡਾਇਰੈਕਟਰ ਨੇ, ਹੈ ਨਾ, ਵੀ ਉਹਨਾਂ ਦੇ ਨਾਲ ਕੰਮ ਕਰੀਏ। ਔਰ ਸ਼ਿਤਿਜ ਭਾਅ ਜੀ ਨੇ ਤਾਂ ਲਗਾਤਾਰ ਹਿੱਟ ਦਿੱਤੀਆਂ ਨੇ। ਸੋ ਮੇਰੇ ਲਈ ਤਾਂ ਬਹੁਤ ਮਾਣ ਵਾਲੀ ਗੱਲ ਹੈ ਕਿ ਮੈਂ ਉਸ ਸਿਨੇਮੇ 'ਚੋਂ ਨਿਕਲ ਕੇ ਇੱਕ ਵੱਡੇ ਸਿਨੇਮੇ ਵੱਲ ਕਦਮ ਰੱਖਿਆ, ਵੱਡੇ ਡਾਇਰੈਕਟਰਾਂ ਨਾਲ ਕੰਮ ਕਰ ਰਿਹਾ, ਔਰ ਮੇਰੇ ਲਈ ਬਹੁਤ ਖੁਸ਼ੀ ਦੀ ਗੱਲ ਆ। ਭਾਅ ਜੀ ਨੇ ਮੇਰਾ ਕੰਮ ਸਰਾਇਆ, ਨਹੀਂ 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 ਜੀ ਨਹੀਂ, ਇਹਨਾਂ ਨੇ ਮੇਰਾ ਕੰਮ ਸਰਾਇਆ, ਔਰ ਮੈਂ ਫਿਊਚਰ ਦੇ ਵਿੱਚ ਵੀ ਭਾਅ ਜੀ ਨਾਲ ਹਮੇਸ਼ਾ ਕੰਮ ਕਰਨਾ ਚਾਹੂੰਗਾ। ਅਤੇ ਬਾਕੀ ਇਹ ਹੈ ਜੀ, ਬਾਕੀ ਇਹ ਹੈ ਕਿ ਬਸ ਸਾਡੀ ਫਿਲਮ ਚੰਗੀ ਬਣੀ ਆ, ਔਰ ਕਿਉਂਕਿ ਟੀਮ ਬਹੁਤ ਮਿਹਨਤੀ, ਸਾਰੇ ਸੁਲਝੇ ਹੋਏ ਲੋਕ। ਜਸ ਬਾਈ ਦੀ ਗੱਲ ਕਰੀਏ, ਜਸ ਗਰਿਆਲ ਦੀ, ਤਾਂ ਉਹਨਾਂ ਨੇ ਤਾਂ ਕਿੰਨੀ ਬੰਬੂਗੜ੍ਹ, ਜਿਵੇਂ ਭਾਅ ਜੀ ਨੇ ਦੱਸਿਆ, ਕਿੰਨੀਆਂ ਫਿਲਮਾਂ, ਹੈ ਨਾ। ਫਿਰ ਜੇ ਭਾਅ ਜੀ ਦੀ ਗੱਲ ਕਰੀਏ ਤਾਂ ਇਹਨਾਂ ਨੇ ਤਾਂ ਲਗਾਤਾਰ ਹਿੱਟ ਦੇ ਰਹੇ ਨੇ। ਫਿਰ ਬਿੰਨੂ ਬਾਈ ਜੀ, ਉਹਨਾਂ ਨਾਲ ਹਰੇਕ ਐਕਟਰ ਚਾਹੁੰਦਾ ਕਿ ਮੈਂ ਸਕਰੀਨ ਸ਼ੇਅਰ ਕਰਾਂ। ਹਰ ਬੰਦੇ ਦੀ ਤਮੰਨਾ ਹੁੰਦੀ ਹੈ, ਬੇਸ਼ੱਕ ਅਸੀਂ, ਸਾਡਾ ਸਾਥ ਬਹੁਤ ਪੁਰਾਣਾ, ਪਰ ਖੁਸ਼ਕਿਸਮਤੀ ਹੈ ਕਿ ਅਸੀਂ ਸਾਰੇ ਇੱਕ ਚੰਗੀ ਟੀਮ ਦੇ ਨਾਲ, ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ। ਲੱਕੀ ਤਾਂ ਮੈਂ ਵੀ ਬਹੁਤ ਹਾਂ, ਮੈਂ ਵੀ ਕਿੰਨੇ ਸਾਲ ਪਹਿਲਾਂ ਡਿਕੇਡ ਗੋ ਇਹਨਾਂ ਨਾਲ ਹੀ ਸੀਰੀਅਲ ਕਰਨਾ ਸ਼ੁਰੂ ਕੀਤਾ ਸੀ। ਉਸ ਤੋਂ ਬਾਅਦ ਇਹ ਬੰਬੇ ਚਲੇ ਗਏ, ਵੱਡੇ ਬਣ ਗਏ, ਬਿਜ਼ੀ ਹੋ ਗਏ ਸਾਡਾ। ਦੇਖੋ ਜਿਹੜਾ ਟੈਲੈਂਟ ਹੈ, ਪਰਮਾਤਮਾ ਨੇ ਜਿਹੜੀ ਕਲਾ ਬਖਸ਼ੀ ਹੈ, ਉਹ ਬੰਦਾ ਜਿਹੜਾ ਜਿਹ 'ਚ ਟੈਲੈਂਟ ਹੈਗਾ ਉਹ ਵੱਡਾ ਬਣਦਾ ਹੀ ਬਣਦਾ। ਸੋ ਭਾਅ ਜੀ 'ਚ ਡਾਇਰੈਕਸ਼ਨ ਦਾ ਬਹੁਤ ਵਧੀਆ, ਔਰ ਸਭ ਤੋਂ ਵੱਡੀ ਗੱਲ ਇਹਨਾਂ ਦਾ ਸੁਭਾਅ ਬਹੁਤ ਨਰਮ, ਐਕਟਰ ਨੂੰ ਖੁੱਲ੍ਹ ਦਿੰਦੇ ਨੇ। ਕਦੇ ਮੈਂ ਇਹਨਾਂ ਨੂੰ ਗੁੱਸੇ 'ਚ ਨਹੀਂ ਦੇਖਿਆ, ਕਦੇ ਨਹੀਂ ਦੇਖਿਆ ਕਿ ਇਹਨਾਂ ਦੇ ਮੱਥੇ 'ਤੇ ਤਿਉੜੀ ਪਈ ਹੋਵੇ, ਹੈ ਨਾ। ਕਈ ਵਾਰ ਮੈਂ ਦੇਖਦੇ ਹਾਂ, ਅਸੀਂ ਦੂਜੇ ਬੰਦੇ ਨਾਲ ਵੀ ਕੰਮ ਕਰਦੇ ਹਾਂ, ਹੋਰਾਂ ਨਾਲ ਵੀ ਮੈਂ ਕਰਦਾ ਹਾਂ ਹੁਣ ਤੱਕ, ਜਾਂ ਟੀਵੀ ਸੀਰੀਅਲਸ ਕੀਤੇ, ਕਈ ਬੰਦੇ ਬੜੇ ਗੁੱਸੇ ਵਾਲੇ ਹੁੰਦੇ ਨੇ, ਗਾਲੀ ਗਲੋਚ ਕਰ ਵੀ ਕਰ ਜਾਂਦੇ ਆ, ਪਰ ਭਾਅ ਜੀ ਬਹੁਤ ਕੂਲ ਮਾਇੰਡਡ, ਬਹੁਤ ਹੀ ਵਧੀਆ, ਬਹੁਤ ਸੁਲਝੇ ਹੋਏ ਇਨਸਾਨ। ਔਰ ਸਭ ਤੋਂ ਵੱਡੀ ਗੱਲ, ਸਟੋਰੀ 'ਤੇ ਪਕੜ, ਉਹਨੂੰ ਫਿਲਮਾਉਣਾ ਕਿਵੇਂ ਆ, ਕਿਉਂਕਿ ਜਦੋਂ ਪਿੱਛੇ ਜੇ ਇਹਨਾਂ ਨੇ, ਮੈਂ ਬੰਬੇ ਗਿਆ ਸੀਗਾ ਅਤੇ ਇਹਨਾਂ ਨੇ ਮੈਨੂੰ ਦਿਖਾਈ ਫਿਲਮ ਦਿਖਾਈ, ਤਾਂ ਮੈਂ ਭਾਅ ਜੀ ਨੂੰ ਇੱਕ ਗੱਲ ਕਹੀ ਸੀ, ਮੈਂ ਭਾਅ ਜੀ ਮਾਇੰਡ ਬਲੋਇੰਗ, ਬੈਸਟ ਮੂਵੀ ਆ ਤੁਹਾਡੀ, ਹੈ ਨਾ, ਵੇਖ ਬਰਾਤਾਂ ਚੱਲੀਆਂ ਵੀ ਬੈਸਟ ਮੂਵੀ ਸੀਗੀ, ਅਤੇ ਆਹ ਵੀ ਬਹੁਤ ਬੈਸਟ ਮੂਵੀ ਆ, ਔਰ ਉਹ ਫਿਲਮ ਨੇ ਕਈ ਮੈਨੂੰ ਜੋੜ ਲਿਆ ਆਪਣੇ ਨਾਲ। ਗੱਲ ਕਰੀਏ, ਤੁਸੀਂ ਜਿੰਨੀ ਵੀ ਫਿਲਮਾਂ ਕੀਤੀਆਂ, ਤਕਰੀਬਨ ਸੰਜੀਦਾ ਜਿਹੇ ਰੋਲ ਹੈ ਜਾਂ ਫਿਰ ਜਿਵੇਂ ਰੁਪਿੰਦਰ ਗਾਂਧੀ ਹੈ ਉਸ ਐਗਰੈਸਿਵ ਰੋਲ ਹੈ, ਇਸ ਤੁਸੀਂ ਕਾਮੇਡੀ ਕਰਦੇ ਨਜ਼ਰ ਆਓ? ਮੇਰੀ ਸ਼ੁਰੂਆਤ ਕਾਮੇਡੀ ਨਾਲ ਹੋਈ ਹੈ ਜੀ, ਮੈਂ 250 ਐਪੀਸੋਡ ਕੀਤਾ ਜੂਨੂ ਮਸਤ ਮਸਤ ਦਾ, ਬਿੰਨੂ ਬਾਈ ਉਰਾ ਨਾਲ, ਰਾਣਾ ਰਣਵੀਰ ਜੀ ਨਾਲ, ਹੈ ਨਾ, ਭਗਵੰਤ ਮਾਨ ਬਾਈ ਨਾਲ, ਔਰ ਮੇਰੀ ਸ਼ੁਰੂਆਤ ਹੀ ਕਾਮੇਡੀ ਤੋਂ ਹੋਈ 250। ਮੇਰੀ ਟਾਈਮਿੰਗ ਬਹੁਤ ਜ਼ਬਰਦਸਤ ਆ, ਕਦੇ ਮੌਕਾ ਮਿਲਿਆ ਫਿਊਚਰ ਦੇ ਵਿੱਚ ਉਹ ਰੰਗ ਵੀ ਦਿਖਾਊਂਗਾ ਜੀ। ਮਤਲਬ ਇਸ 'ਚ ਕੋਈ ਕਾਮੇਡੀ ਸੀਨ ਨਹੀਂ ਰਹੇਗਾ ਤੁਹਾਡਾ? ਇਹ 'ਚ ਮੇਰਾ ਰੋਲ ਹੀ ਇੱਦਾਂ ਦਾ ਜੀ, ਇਹ 'ਚ ਕਾਮੇਡੀ ਕਰਦਾ ਨਹੀਂ, ਉਹ ਤਾਂ ਡਾਇਲੋਗ 'ਚ ਕਾਮੇਡੀ ਜ਼ਰੂਰ ਆ, ਪੰਚ ਮਾਰ ਜਾਂਦਾ ਕਿਤੇ ਕਿਤੇ, ਪਰ ਇਹ ਥੋੜ੍ਹਾ ਜਿਹਾ ਅਲੱਗ ਤਰ੍ਹਾਂ ਦਾ ਕਿਰਦਾਰ ਹੈ। ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਕਿ ਮੈਂ ਰੁਪਿੰਦਰ ਗਾਂਧੀ ਵਾਲੀ ਛਾਪ ਇਹਦੇ ਵਿੱਚ ਨਜ਼ਰ ਨਹੀਂ ਆਉਣ ਦਿੱਤੀ, ਅਲੱਗ ਤਰੀਕੇ ਨਾਲ ਇਹਨੂੰ ਪਲੇ ਕੀਤਾ। ਅਤੇ ਤੁਹਾਨੂੰ ਕਿੰਨਾ ਕੁ ਵਰਕਆਊਟ ਕਰਨਾ ਪਿਆ ਇਸ ਕਰੈਕਟਰ ਦੇ ਲਈ? ਵਰਕਆਊਟ ਐਕਟਰ ਨੂੰ ਹਮੇਸ਼ਾ ਕਰਨਾ ਚਾਹੀਦਾ, ਮੈਂ ਹਮੇਸ਼ਾ ਕਰਦਾ, ਮੇਰੇ ਕੋਲ ਮੇਰੇ ਘਰ ਥੀਏਟਰ ਦੀਆਂ ਸਕ੍ਰਿਪਟਸ ਪਈਆਂ ਨੇ। ਮੈਂ ਜਦੋਂ ਵਿਹਲਾ ਹੁੰਦਾ ਜਾਂ ਸਵੇਰੇ ਉੱਠਦਾ, ਮੇਰਾ ਇੱਕੋ ਹੀ ਹੁੰਦਾ, ਮੈਂ ਇੱਕ ਸਪੀਚ ਚੱਕਦਾ ਔਰ ਬੋਲਦਾ, ਉਹਨੂੰ 4 ਤਰੀਕੇ ਨਾਲ, 5 ਤਰੀਕੇ ਨਾਲ ਬੋਲਦਾ, ਹੈ ਨਾ, ਰਿਆਜ਼ ਕਰਦਾ ਉਸ ਚੀਜ਼ ਦਾ,
ਚਲੋ ਅਸੀਂ ਉਮੀਦ ਕਰਦੇ ਹਾਂ ਕਿ ਲੋਕਾਂ ਨੂੰ ਤੁਹਾਡੀ ਫਿਲਮ ਪਸੰਦ ਆਏਗੀ ਤੇ ਉਹ ਕੱਲ ਜ਼ਰੂਰ ਥੀਏਟਰ ਵਿੱਚ ਜਾ ਕੇ ਦੇਖਣਗੇ ਬਸ ਇਹ ਨਹੀਂ ਕਹਿਣਾ ਚਾਹੁੰਦੇ ਜੀ ਬਹੁਤ ਚੰਗੀ ਫਿਲਮ ਬਣਾਈ ਆ ਸਾਰੀ ਟੀਮ ਬਹੁਤ ਚੰਗੀ ਆ ਹੁਣ ਤੱਕ ਤੁਹਾਨੂੰ ਨਿਰਾਸ਼ ਨਹੀਂ ਕੀਤਾ ਭਾਜ ਨੇ ਲਗਾਤਾਰ ਹਿੱਟ ਫਿਲਮਾਂ ਦਿੱਤੀਆਂ ਨੇ ਜਸ ਗਰੇਵਾਲ ਸਾਹਿਬ ਨੇ ਹਿੱਟ ਫਿਲਮਾਂ ਦਿੱਤੀਆਂ ਨੇ ਬਿੰਨੂ ਬਾਈ ਜੀ ਨੇ ਹਿੱਟ ਫਿਲਮਾਂ ਦਿੱਤੀਆਂ ਨੇ ਕੱਲ ਨੂੰ ਫਿਰ ਹੁੰਮ ਹਮਾ ਕੇ ਜਿਵੇਂ ਰੁਪਿੰਦਰ ਗਾਂਧੀ ਦਾ ਰੋਬਿਨ ਹੁੱਡ ਨੂੰ ਪਿਆਰ ਦਿੱਤਾ ਵੇਖ ਬਰਾਤਾਂ ਚੱਲੀਆਂ ਨੂੰ ਪਿਆਰ ਦਿੱਤਾ ਹੁਣ ਬਾਈ ਲਾਰਸ ਦੀ ਵਾਰੀ ਹੈ ਹੁਣ ਫੱਟੇ ਅੱਤ ਕਰਾ ਦਿਓ ਜੀ ਅਸੀਂ ਮਿਹਨਤ ਕੀਤੀ ਆ ਹੁਣ ਵਾਰੀ ਤੁਹਾਡੀ ਹੈ ਸਰ ਸਾਡੀ ਇਹ ਗਰੰਟੀ ਹੈ ਤੁਸੀਂ ਫਿਲਮ ਬਹੁਤ ਜ਼ਿਆਦਾ ਪਸੰਦ ਕਰੋਗੇ ਕਿਉਂਕਿ ਸਾਨੂੰ ਵੀ ਪਤਾ ਕਿ ਟਿਕਟਾਂ ਬਹੁਤ ਮਹਿੰਗੀਆਂ ਆਉਂਦੀਆਂ ਨੇ ਜਾ ਕੇ ਫੈਮਿਲੀ ਨਾਲ ਬੰਦਾ ਜਾਂਦਾ ਔਰ ਉੱਥੋਂ ਦੇਖਣ ਨੂੰ ਜੇ ਪ੍ਰੋਡਕਟ ਵਧੀਆ ਨਾ ਮਿਲੇ ਬਹੁਤ ਦੁੱਖ ਹੁੰਦਾ ਸੀ ਇਹ ਚੀਜ਼ ਹਮੇਸ਼ਾ ਮਾਇੰਡ 'ਚ ਰੱਖਦੇ ਹਾਂ ਔਰ ਸਾਡੀ ਪਿਛਲੀ ਤੁਸੀਂ ਜੇ ਹਿਸਟਰੀ ਵੀ ਦੇਖ ਲਓ ਤਾਂ ਹੁਣ ਤੱਕ ਪ੍ਰੋਮਿਸਿੰਗ ਪ੍ਰੋਜੈਕਟਸ ਹੀ ਦਿੱਤੇ ਨੇ ਇਹ ਫਿਲਮ ਸਾਰਿਆਂ ਤੋਂ ਵਧੀਆ ਬਣੀ ਐਜ਼ ਡਾਇਰੈਕਟਰ ਮੈਂ ਕਹਿੰਦਾ ਸੋ ਪਲੀਜ਼ ਦੇਖਣਾ ਜ਼ਰੂਰ ਸਪੋਰਟ ਜ਼ਰੂਰ ਕਰਨਾ ਪੰਜਾਬੀ ਸਿਨੇਮਾ ਨੂੰ ਪੰਜਾਬੀ ਫਿਲਮਸ ਨੂੰ ਥੈਂਕ ਯੂ ਜੀ ਸਤਿ ਸ਼੍ਰੀ ਅਕਾਲ ਆਲ ਦਾ ਵੈਰੀ ਬੈਸਟ ਟੂ ਯੂ ਬੋਥ ਆਫ ਯੂ ਤੇ ਤੁਸੀਂ ਦੇਖਦੇ ਰਹੋ ਬਾਲੀਵੁੱਡ ਬਾਕਸ ਆਫਿਸ ਮੂਵੀਜ਼ ਮਿਊਜ਼ਿਕ ਐਂਡ ਮੋਰ